नमस्कार, जीएच न्यूज इंडिया में आपका स्वागत है। 26 जनवरी को 72वें गणतंत्र दिवस के अवसर पर गुरदासपुर में आयोजित होने वाला जिला स्तरीय समारोह आज जिला प्रशासन द्वारा पूरी तरह से ड्रेस रिहर्सल किया गया। उन्होंने कहा कि पंजाब के कैबिनेट मंत्री सुखजिंदर सिंह रंधावा 72वें गणतंत्र दिवस पर मुख्य अतिथि होंगे। गुरदासपुर में गणतंत्र दिवस समारोह की सभी तैयारियां पूरी कर ली गई हैं। गुरदासपुर से जगजीत सिंह के साथ गुरदीप सिंह की रिपोर्ट। ਰਜਿੰਦਰ ਸਿੰਘ ਸੋਹਲ ਜੀ ਐਸ ਐਸ ਪੀ ਗੁਰਦਾਸਪੁਰ ਜੀ ਵੱਲੋਂ ਜ਼ਿਲ੍ਹਾ ਪੱਧਰੀ ਗਣਤੰਤਰ ਦਿਵਸ ਦੇ ਵਿੱਚ ਸਹਿਕਾਰਤਾ ਅਤੇ ਜ਼ਿਲ੍ਹਾ ਮੰਤਰੀ ਪੰਜਾਬ ਪਹੁੰਚਣਗੇ। ਉਸ ਸੰਬੰਧ ਦੇ ਡੀ ਐਸ ਪੀ ਮਹੇਸ਼ ਕੁਮਾਰ ਜੀ ਵੱਲੋਂ ਕੀਤੀ ਜਾਵੇਗੀ। ਸਮੁੱਚੀ ਪਰੇਡ ਦੇ ਵਿੱਚ ਪੰਜਾਬ ਪੁਲਿਸ ਦੇ ਨੌਜਵਾਨ ਮਹਿਲਾਵਾਂ ਪੰਜਾਬ ਦੇਸ਼ ਦੇ ਅੰਦਰ ਅਮਨ ਸ਼ਾਂਤੀ ਅਤੇ ਖੁਸ਼ਹਾਲੀ ਲਈ ਆਪਾ ਵਾਲਿਆ ਸਮਾਜ ਵਿਰੋਧੀ ਅੰਸਰਾਂ ਵਿਰੋਧ ਕਾਰਵਾਈ ਕਰਦੀ ਪੰਜਾਬ ਪੁਲਿਸ ਦੇ ਹੋਮਗਾਰਡ ਦੇ ਜਵਾਨ ਮੁੱਖ ਮਹਿਮਾਨ ਜੀ ਆਪਣੀਆਂ ਬਖੂਬੀ ਸੇਵਾਵਾਂ ਨਿਭਾਈਆਂ ਜਾ ਰਹੀਆਂ ਹਨ। ਇਸ ਸਮੁੱਚੀ ਪਰੇਡ ਦਾ ਹਿੱਸਾ ਹਨ ਪੰਜਾਬ ਹੋਮਗਾਰਡ ਵਾਪਸ ਪਰਤ ਰਹੇ ਹਨ। 26 ਜਨਵਰੀ ਨੂੰ ਮੁੱਖ ਮਹਿਮਾਨ ਅੱਜ ਫੁੱਲ ਡਰੈਸ ਰਿਹਰਸਲ ਹੋ ਰਹੀ ਹੈ, ਇਸ ਲਈ ਪਰਤੇ ਹਨ। ਸੁਵਾਟਾ ਦੇ ਸਾਨੂੰ ਸ਼ਹੀਦ ਪਹਿਲੀ ਪਲਟੋਨ ਜਸਨੀ ਅਗਵਾਈ ਏ ਐਸ ਆਈ ਅਨਿਲ ਕੁਮਾਰ ਜੀ ਕਰ ਰਹੇ ਹਨ। ਏਐਸਆਈ ਤੁਲਵਿੰਦਰ ਸਿੰਘ ਪੰਜਾਬ ਪੁਲਿਸ ਪਲਟੋਨ ਦੀ ਅਗਵਾਈ ਕਰਦੇ ਹੋਏ ਐਸਆਈ ਮਨਜੀਤ ਸਿੰਘ ਐਸਆਈ ਮਿਸ ਰਜਨੀ ਬਾਲਾ ਮਹਿਲਾਵਾਂ ਪੰਜਾਬ ਪੁਲਿਸ ਟੁਕੜੀ ਦੀ ਅਗਵਾਈ ਕਰਦੇ ਹੋਏ ਪੰਜਾਬ ਹੋਮਗਾਰਡ ਦੇ ਐਸਆਈ ਅਮਨਦੀਪ ਸਿੰਘ ਸਰਕਾਰੀ ਕਾਲਜ ਗੁਰਦਾਸਪੁਰ ਦੇ ਵਿਦਿਆਰਥੀ ਪਲਟੂਨ ਦੀ ਅਗਵਾਈ ਕਰਦੇ ਹੋਏ ਪੰਜਾਬ ਵਾਸਤੇ ਅੱਜ ਅਸੀਂ ਡਰੈਸ ਰਿਹਰਸਲ ਕੀਤੀ ਹੈ ਅਤੇ ਇਹਦੇ ਵਿੱਚ ਸਾਡੇ ਮੁੱਖ ਮਹਿਮਾਨ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਆ ਰਹੇ ਨੇ। ਸਾਡੀ ਪੂਰੀ ਤਿਆਰੀ ਹੈ ਕਿਉਂਕਿ ਕੋਵਿਡ ਕਰਕੇ ਥੋੜ੍ਹਾ ਜਿਹਾ ਪ੍ਰੋਗਰਾਮ ਘਟਾਇਆ ਗਿਆ, ਪਰੰਤੂ ਫਿਰ ਵੀ 11-12 ਝਾਂਕੀਆਂ ਹੋਣਗੀਆਂ ਔਰ ਸਾਡੀ ਬਾਹਰ ਸਟੇਜ ਦੇ ਬਾਹਰ ਸਾਡੇ ਫੰਕਸ਼ਨ ਵੈਨਿਊ ਹੈ। ਸ਼ਹੀਦਾਂ ਵਾਸਤੇ ਗੈਲਰੀ ਜਿਵੇਂ ਪਹਿਲਾਂ ਅਸੀਂ 15 ਅਗਸਤ ਨੂੰ ਬਣਾਈ ਸੀਗੀ ਉਹ ਫਿਰ ਬਣਾਈ ਜਾਵੇਗੀ, ਪਰੰਤੂ ਇੱਥੇ ਸਾਡੇ ਸ਼ਹੀਦਾਂ ਦੇ ਪਰਿਵਾਰ ਅਤੇ ਸਾਡੇ ਜਿਹੜੇ ਫਰੀਡਮ ਫਾਈਟਰ ਨੇ ਉਹਨਾਂ ਨੂੰ ਵਿਸ਼ੇਸ਼ ਤੌਰ 'ਤੇ ਸਨਮਾਨ ਵੀ ਕੀਤਾ ਜਾਵੇਗਾ। ਅਤੇ ਅਸੀਂ ਅੱਜ ਜਿਹੜੀ ਇਹ ਡਰੈਸ ਰਿਹਰਸਲ ਕੀਤੀ ਹੈ ਹੁਣ ਮੀਟਿੰਗ ਵੀ ਕਰਾਂਗੇ ਜਿਹੜੇ ਵੀ ਪ੍ਰੋਗਰਾਮ ਦੇ ਵਿੱਚ ਫਾਈਨ ਟਿਊਨਿੰਗ ਕਰਕੇ ਤਾਂ ਕਿ ਸਾਡਾ ਪ੍ਰੋਗਰਾਮ ਬਹੁਤ ਅੱਛੇ ਤਰੀਕੇ ਨਾਲ ਹੋਵੇ ਔਰ ਅਸੀਂ ਇਹ ਪ੍ਰੋਗਰਾਮ ਆਪਣਾ ਫੇਸਬੁੱਕ ਲਾਈਵ ਵੀ ਕਰਾਂਗੇ ਤਾਂ ਕਿ ਜੇ ਇੱਥੇ ਕੋਈ ਨਹੀਂ ਵੀ ਆ ਸਕਦਾ ਨਾਗਰਿਕ ਤਾਂ ਬਾਹਰੋਂ ਦੇਖ ਸਕਦੇ। 11 ਝਾਂਕੀਆਂ ਦਾ ਸਾਡਾ ਦੇਖੋ ਵੈਕਸੀਨ ਵਾਸਤੇ ਅਸੀਂ ਅਜੇ ਨਹੀਂ ਕਰ ਰਹੇ ਹੈਗੇ ਕਿਉਂਕਿ ਉਹਦਾ ਬੇਸਿਕ ਇਹ ਹੈਗਾ ਕਿ ਸਾਡੇ ਡਾਕਟਰ ਸੇਵਾ ਨਹੀਂ ਕਰ ਰਹੇ ਨੇ ਅਤੇ ਪਹਿਲੇ ਸ਼ੁਰੂ 'ਚ ਹੈਜੀਟੇਸੀ ਹੁੰਦੀ ਹੈ, ਪਰ ਹੁਣ ਜੋ ਡੇਟਾ ਪਿਕਅਪ ਹੋ ਰਿਹਾ ਜਦੋਂ ਹੀ ਇਹ ਆਮ ਨਾਗਰਿਕ ਵਾਸਤੇ ਉਹਦੇ ਵਾਸਤੇ ਖੁੱਲ੍ਹ ਜਾਏਗਾ ਅਸੀਂ ਫਿਰ ਇਹਨੂੰ ਪ੍ਰਮੋਸ਼ਨ ਸਟਾਰਟ ਕਰਾਂਗੇ ਕਿਉਂਕਿ ਪਹਿਲੇ ਪੜਾਅ ਦੇ ਵਿੱਚ ਡਾਕਟਰ ਸਾਹਿਬਾਂ ਨੂੰ ਲੱਗਣਾ ਸੀਗਾ ਉਹ ਸ਼ੁਰੂ ਚੱਲ ਰਿਹਾ ਔਰ ਅਗਲੇ ਪੜਾਅ 'ਚ ਫਰੰਟਲਾਈਨ ਵਰਕਰ ਦਾ। ਜਦੋਂ ਫਰੰਟਲਾਈਨ ਵਰਕਰ ਦਾ ਸ਼ੁਰੂ ਹੋਏਗਾ ਸਭ ਤੋਂ ਪਹਿਲਾਂ ਮੈਂ ਵੈਕਸੀਨ ਆਪ ਲਵਾਵਾਂਗਾ, ਠੀਕ ਹੈ ਨਾ ਜੀ, ਤਾਂ ਕਿ ਉਹਦੇ ਨਾਲ ਲੋਕਾਂ ਨੂੰ ਇੱਕ ਵਿਸ਼ਵਾਸ ਪੜੇ ਅਤੇ ਅਸੀਂ ਫਿਰ ਉਹਨੂੰ ਪਹਿਲਾਂ ਮੈਂ ਵੈਸੇ ਪਹਿਲਾਂ ਦਿਨ ਲਗਵਾਉਣਾ ਚਾਹੁੰਦਾ ਸੀਗਾ, ਪਰੰਤੂ ਜੋ ਗਵਰਨਮੈਂਟ ਆਫ ਇੰਡੀਆ ਦੀ ਇੰਸਟਰਕਸ਼ਨਾਂ ਸੀਗੀਆਂ ਕਿ ਪਹਿਲੇ ਪੜਾਅ ਦੇ ਵਿੱਚ ਕੋਈ ਪੋਲੀਟੀਕਲ ਜਾਂ ਕੋਈ ਸਿਵਲ ਸਰਵੈਂਟ ਨਹੀਂ ਲਵਾਉਣਗੇ, ਕੇਵਲ ਡਾਕਟਰ ਸੇਵਾ ਲਵਾਉਣਗੇ। ਹੁਣ ਦੂਜੇ ਪੜਾਅ 'ਚ ਅਸੀਂ ਲਵਾਵਾਂਗੇ ਔਰ ਆਈ ਵਿਲ ਦਾ ਫਸਟ ਵਨ।